ਦਿਨ ਕਰਨ ਸ਼ਿਕਾਰ ਸ਼ਿਕਾਰੀ ਉਹ ਬਾਰੀ ਅੰਦਰ ਆਇਆ ਆਣ ਦਰਖਤ ਗਣੇ ਦੀ ਛਾਂ ਮੈਂ ਤੇ ਉਸਨੇ ਡੇਰਾ ਲਾਇਆ ਨਾਲੇ ਬਾਜ਼ ਹਵਾਯੂ ਡੁਦਾ ਆ ਬੈਠਾ ਉਸ ਰੁੱਖ ਤੇ ਤਾਮਾ ਲੋੜੇ ਮਾਸ ਨਾ ਛੋੜੇ ਤੇ ਜ਼ਾਲਮ ਆਇਆ ਭੁੱਖ ਤੇ ਤੇ ਹੇਠ ਸ਼ਿਕਾਰੀ ਬਾਜ਼ ਉੱਪਰ ਸੀ ਤੇ ਵਿੱਚ ਬੈਠੀ ਇੱਕ ਗੁੱਗੀ ਉਹ ਦੁਸ਼ਮਣ ਵੇਖ ਕਹਿ ਅਜਰਬਾ ਤੇ ਚੋਗ ਅਜ਼ਲ ਦੀ ਚੁਗੀ ਤੇ ਬੈਠ ਰਵਾਂ ਤਾਂ ਸ਼ਿਸ਼ਤ ਬਰਾਬਰ ਉਹ ਮਾਰੇ ਤੀਰ ਸ਼ਿਕਾਰੀ ਜੇ ਉਡਾਂ ਤੇ ਉਹ ਬਾਜ਼ ਪਕੜੋ ਸੀ ਤੇ ਹਰੇ ਪਾਸੂ ਮੈਂ ਮਾਰੀ ਤੇ ਤੀਰ ਲੱਗਣ ਵਿੱਚ ਦੇਰ ਨਾ ਕੋਈ ਕੁਝ ਤਦਬੀਰ ਨਾ ਚੱਲਦੀ ਕਹਿੰਦੀ ਰੱਬਾ ਕਿਉਂ ਕਰ ਰੱਖ ਸੇ ਤੇ ਤੇ ਵਿੱਚ ਹੈ ਅਜ਼ਲ ਦੀ ਤੇ ਜਾਂ ਰੱਬ ਰੱਖਣ ਉੱਤੇ ਸੀ ਆਇਆ ਤੇ ਕੀ ਸਵਾਬ ਬਣਾਇਆ ਉਹ ਜਾਂ ਰੱਬ ਰੱਖਣ ਉੱਤੇ ਸੀ ਆਇਆ ਤੇ ਕੀ ਸਵਾਬ ਬਣਾਇਆ ਗੁੱਗੀ ਵੱਲ ਸ਼ੁਕਾਰੀ ਤੱਕਦਾ ਉਹ ਸ਼ਿਸ਼ਤ ਧਿਆਨ ਠਹਿਰਾਇਆ ਤੇ ਪਿੱਛੋਂ ਨਾ ਚੁਲਾਏ ਉਸਨੂੰ ਉਹ ਦੰਦਿਆ ਲਹੂ ਦਾ ਜ਼ਰ ਦੇ ਛੁੱਟਾ ਤੀਰ ਉਹ ਲੱਗਾ ਬਾਜ਼ੇ ਤੇ ਦੋਵੇਂ ਦੁਸ਼ਮਣ ਮਰ ਗਏ ਤੇ ਗੁੱਗੀ ਬੈਠੀ ਰਹੀ ਉਥਾਈ ਚੰਗੀ ਬਲੀ ਨੂੰ ਰੋਈ ਉਹ ਮਾਰਨ ਵਾਲੇ ਮੋਏ ਮੁਹੰਮਦ ਤੇ ਕੁਦਰਤ ਰੱਬ ਦੀ ਹੋਈ ਤੱਲੇ ਉਹ ਯਾਰ ਹਵਾਲੇ ਰੱਬ ਦੇ ਮੇਲੇ 4 ਦਿਨਾਂ ਦੇ ਉਸ ਦਿਨ ਈਦ ਮੁਬਾਰਕ ਹੋ ਸੀ ਤੇ ਜਿਸ ਦਿਨ ਫੇਰ ਮਿਲਾਂਗੇ ਤੇ ਇਹਨਾਂ ਗੱਲਾਂ ਥੀ ਹੈ ਕੀ ਲੱਭਦਾ ਉਹ ਐਬ ਕਿਸੇ ਦਾ ਕਰਨਾ ਤੂੰ ਆਪਣੀ ਤੋੜ ਨਵਾਵੇ ਮੁਹੰਮਦ ਤੇ ਜੋ ਕਰਨਾ ਸੋ ਭਰਨਾ ਠੀਕ ਹੋ ਗਿਆ ਜੀ ਇਹ ਜੀ ਸੂਬੇਦਾਰ ਫਾਜ਼ਲ ਸਾਹਿਬ ਹੈ ਹਮਾਰੇ ਗਾਉਂ ਕੇ ਸਭਸੇ ਉਮਰ ਰਸੀਦਾ ਇਨਸਾਨ ਔਰ ਮਾਸ਼ਾਅੱਲਾ ਮੀਆਂ ਮੁਹੰਮਦ ਬਖਸ਼ ਸਾਹਿਬ ਕਾ ਕਲਾਮ ਖੁਦ ਵੀ ਪੜ੍ਹਤੇ ਹੈ ਲੋਕੋ ਕੋ ਸੁਣਾਤੇ ਵੀ ਹੈ ਤੋ ਇਨਕੀ ਸਿਹਤ ਸਲਾਮਤੀ ਔਰ ਉਮਰ ਦਰਾਜ਼ ਕੇ ਲੀਏ ਆਪ ਲੋਗੋਂ ਨੇ ਦੁਆ ਕਰਨੀ ਹੈ ਬੜਾ ਖੂਬਸੂਰਤ ਕਲਾਮ ਇਹਨਾਂ ਨੇ ਪੇਸ਼ ਕੀਤਾ ਇਨਸ਼ਾਅੱਲਾ ਨੈਕਸਟ ਵੀ ਇਨਕੇ ਸਾਥ ਬਾਤਚੀਤ ਹੋਤੀ ਰਹੇਗੀ ਇਸੀ ਯੂਟਿਊਬ ਚੈਨਲ ਕੇ ਉੱਪਰ ਤੋ ਇਨਕੀ ਸਿਹਤ ਸਲਾਮਤੀ ਕੇ ਲੀਏ ਔਰ ਯਹ ਹਾਜੀ ਸ਼ਫੀ ਸਾਹਿਬ ਹਮਾਰੇ ਯੇ ਵੀ ਬਜ਼ੁਰਗ ਹੈ ਔਰ ਇਨਕੇ ਲੀਏ ਸਿਹਤ ਸਲਾਮਤੀ ਕੇ ਲੀਏ ਵੀ ਦੁਆ ਕਰਤੇ ਰਹਿਣਾ ਤੋ ਮਿਲੇਗੇ ਨੈਕਸਟ ਕਿਸੀ ਵੀਡੀਓ ਮੇਂ ਤਬ ਤੱਕ ਕੇ ਲੀਏ ਫੀ ਅਮਾਨੁੱਲਾਹ ਅੱਲਾ ਹਾਫਿਜ਼ ਅੱਲਾ ਹਾਫਿਜ਼ ਫਾਜ਼ਲ ਸਾਹਿਬ ਆਪਨੇ ਕੁਝ ਕਹਿਣਾ ਹੈ ਮਜ਼ੀਦ ਬਸ ਮਜ਼ੀਦ ਇਹ ਹੈ ਕਿ ਫਿਰ ਇਨਸ਼ਾਅੱਲਾ ਦੁਬਾਰਾ ਸੁਣਾਂਗੇ ਥੈਂਕ ਯੂ ਸੋ ਮਚ ਜੀ ਬਹੁਤ ਮਿਹਰਬਾਨੀ